ह्यूमनस बेस्ट फ्रेंड चैनल पर थोड़ा स्वागत है जी। अज आप पहुँचे हाँ जी बेअंत भाजी को, जिन्ह के कोल इंपोर्ट ब्लडलाइन के बहुत वधिया वधिया डॉग आ जी। तो सारे ही अमेरिकन बुली रख रखे उन्होंने हुण इस टाइम, पहला ऑल ब्रीड की ब्रीडिंग करते थे, हुण सिर्फ अमेरिकन बुली में आ गए। वो उन्होंने जिहड़ा कैनल है ना जी, तुसीं कैनल की एंट्रेंस तो यह सोच लो कि इदां लगता कि तुसीं किसी अब्रॉड विच कैनल देखना आए हैं। बहुत सोहनी एंट्रेंस बनाई है बेअंत भाजी, बहुत वधिया मतलब शौक नाल काम कर रहे हैं वो डॉग्स का, जिहड़ा खेती दे नाल नाल डॉग्स का भी शौक आ, तो डॉग्स का भी बहुत वधिया बिजनेस कर रहे हैं। तो आज आप उन्होंने कुछ विचार सांझे करिए, उन्होंने डॉग्स देखिए तो उन्होंने कैनल आप देखिए। देखो जी इन्होंने आ बनाया बाहर आउटडोर कैनल, बेअंत भाई पहला तो ह्यूमनस बेस्ट फ्रेंड चैनल पर थोड़ा स्वागत है जी। जी अपने कैनल का नाम की है जी? अपने कैनल का नाम है जी टर्बो बुल्स कैंप, वैसे टर्बो मुंडे चैनल भी है ना। हाँ जी, हम आप कल्ले बुली रख ले, ठीक है, टर्बो बुल्स कैंप रख लिया। ठीक है भाई, ठीक है भाई। अपने को किन्ने डॉग है जी इस टाइम? अपने को है जी 15 डॉग ने इस टाइम, चार स्टड ने। हाँ जी, बाकी फीमेल्स ने अपने को। इंपोर्ट डॉग भी अपने को? हाँ जी, अपना इंपोर्ट डॉग फियाट। ठीक है जी, ये कितों इंपोर्ट करवाया था? थाईलैंड तो इंपोर्ट आई है। ठीक है भाई, ठीक है। की कितना खर्चा आ गया भाई? ये जो इंपोर्ट भाई देखो अपने मतलब पार्टनर ने इंपोर्ट कराया था पहला। ओके जी, हाँ जी, तो आप उन्होंने तो आप ले लिया था, फिर अपने कैनल च आया था। ठीक है जी, हाँ जी, तकरीबन 5 लाख दे अपन पै गया था। ठीक है भाई, ठीक है। तो भाई ये ट्रेडिंग ब्रीडिंग के ब्रीडिंग क्यों चूज की? ट्रेडिंग के एवं है जी, क्योंकि जी ब्रीडिंग आप घर बह के कर सकते हैं है ना, अपने होर भी मतलब साइड बिजनेस ला लो, खेतीबाड़ी का काम अपना घर के चक्कर घर ब्रीडिंग करके घर का काम घर से सही रेट लगे आप। ठीक है, किन्ने की देर हो गए भाई ब्रीडिंग करते हैं डॉग्स की? ब्रीडिंग करते 10 साल हो गए जी, 2012 तो कर रहे हैं। 2012 तो इस तो पहले किसी होर ब्रीड की ब्रीडिंग भी की जाती है? आप करते थे जी बीगल, हाँ जी, गोल्डन रिटीवर, हाँ जी, लैब, हाँ जी, सैंड। ठीक है, ठीक है। तो हूँ यह कल अमेरिकन बुली? हाँ जी, हम अमेरिकन बुली पॉकेट के भी काम करे, स्टैंडर्ड के भी काम करे अपने, तो हम माइक्रो से आ गए ना माइक्रो के। ठीक है भाजी, ये भाजी मतलब अमेरिकन बुली जी क्यों स्पैशल, तुम क्यों ये सारिया ब्रीडा छड़ के कन्वर्ट किया, की चक्कर है? ये जी ब्रीड है जी, एक तो मतलब फैमिली ब्रीड है, हाँ जी, तो एक चक्कर है जी मार्केट ब्रीड का नाम बहुत है, हाँ जी, जे मतलब जिदा कह दी भी शौक वाला बंदा ज़्यादातर अमेरिकन बुली नहीं चूज करता। बिल्कुल बिल्कुल, वैसे भी अजक ये डॉग है ना भाई जो सॉन्ग कई गाने भी आया? नहीं ये नहीं आया जी, अपने लैके गए अपने दूसरे डॉग थे, टर्बो हो गया, ऑडी हो गया, हाँ जी, वो अपने बाकी सॉन्ग के किड़े सॉन्ग आया? वो अपने एक तो जी गरेयाल सिंगर, हाँ जी, अपने हर्ष जीमा दीप जंडू का सॉन्ग आया सी, वो एक दीप दुसांझ आ मुंडा जी, हाँ जी, तो सॉन्ग के आया जी। ठीक है भाई, तो भाजी जिदा तो खेतीबाड़ी भी करते हैं तो ब्रीडिंग भी करते हैं, ये दोनों के मतलब टाइम कि कटते हैं, औखा लगता थोड़ा जहा सही है? टाइम तो देखो जी जो काम करना कटना ही पैंता है ना, हाँ जी, कोई भी काम चाहे आप जॉब करते हैं चाहे कुछ भी करते हैं, हाँ जी, टाइम तो कटना ही पैंता जी। ब्रीडिंग नू किन्ना क मतलब टाइम दिंदे आ तुसीं, किन्ना क टाइम लग जांदा है जी सारे डॉग्स नू? देखो ब्रीडिंग दा कोई टाइम नहीं, 24 घंटे विच रहना पैंदा, हाँ जी, दिने भी रात नू विच ही रहना पैंदा इहनां दा। ते फिर इदां कदे होया नहीं कि खेतीबाड़ी औखी होया जां फिर ब्रीडिंग औखा काम? नहीं नहीं जी, कोई नहीं, एडजस्ट हो जांदा। सही है, उन्ना कि आपां लेवल उन्ना कि रख्या कोई ज्यादा डॉग दा भी ज्यादा आपां वधाया होया, हाँ जी, जिद्दां कि अपना है ना कवर रहे, हाँ जी, ते बाकी अपना खेतीबाड़ी दे भी उन्ना कि रख्या जिद्दां कि अपना मतलब हो सके। सही है, सही। बेअंत भाजी अपने को किहड़े किहड़े कलर है इस टाइम अवेलेबल जी? कलर अपने को हैगे जी ब्लू, ब्लैक, चॉकलेट वाइट ते लाइलक कलर। ज़्यादा डिमांड किस कलर की चल रही है अमेरिकन बुली दे विच?
डिमांड ਦਾ ਦੇਖੋ ਹੁਣ ਚੱਲ ਰਿਹਾ ਲਾਈਲਕ ਕਲਰ ਹੋ ਗਿਆ ਹਨਾ ਪਿਓਰ ਵਾਈਟ ਹੋ ਗਿਆ ਜਾਂ ਹੁਣ ਮਾਰਕੀਟ 'ਚ ਨਵਾਂ ਕਲਰ ਆਇਆ ਇੱਕ ਆਪਣੇ ਮਰਲੇ ਕਲਰ ਆਏ ਨੇ ਮਰਲੇ ਹਾਂਜੀ ਹਾਂਜੀ ਉਹਨਾਂ ਦੀ ਡਿਮਾਂਡ ਆ ਰਹੀ ਹੈ ਵੈਸੇ ਚੱਲੀ ਤਾਂ ਸਭ ਦੀ ਜਾਂਦੀ ਆਪਦੀ ਆਪਦੀ ਚੁਆਇਸ ਆ ਇਹ ਹਾਂਜੀ ਮੈਂ ਬਾਕੀ ਡਿਪੈਂਡ ਆ ਕਸਟਮਰ ਤੇ ਨਾ ਕਸਟਮਰ ਤੇ ਵੀ ਕੁਆਲਿਟੀ ਤੇ ਵੀ ਡਿਪੈਂਡ ਹੈ ਜੀ ਸਹੀ ਤੁਹਾਡੇ ਕੋਲ ਪੱਪਸ ਜਿਹੜੇ ਆ ਇਹਦੇ ਹਮੇਸ਼ਾ ਅਵੇਲੇਬਲ ਹੁੰਦੇ ਆ ਜਾਂ ਫਿਰ ਮਤਲਬ ਸਿਰਫ ਸੀਜ਼ਨ ਟੂ ਸੀਜ਼ਨ ਨਹੀਂ ਆਪਣੇ ਕੋਲ ਜੀ ਸਾਰਾ ਟਾਈਮ ਹੀ ਮਤਲਬ ਪੱਪਸ ਮਿਲਦੇ ਨੇ ਹਾਂ ਅਵੇਲੇਬਲ ਹੀ ਰਹਿੰਦੇ ਆ ਨਾ ਤੇ ਸੈਕਿੰਡ ਥਿੰਗ ਭਾਈ ਜਿੱਦਾਂ ਤੁਸੀਂ ਦੂਸਰੀਆਂ ਬਰੀਡਾਂ ਦੀ ਬਰੀਡਿੰਗ ਕੀਤੀ ਹੋਈ ਆ ਤੁਹਾਨੂੰ ਇਹ ਬਰੀਡਿੰਗ ਵਿੱਚ ਔਖਾ ਲੱਗ ਰਿਹਾ ਸੌਖਾ ਇਸ ਬਰੀਡ ਦੀ ਬਰੀਡਿੰਗ ਕਰਨ ਵਿੱਚ ਜਾਂ ਕਿੱਦਾਂ ਨਹੀਂ ਇਸ ਦੀ ਬਰੀਡਿੰਗ ਔਖੀ ਹੈ ਜੀ ਦੂਜੀਆਂ ਬਰੀਡਾਂ ਨਾਲ ਜੀ ਅਮਰੀਕਨ ਬੁਲੀ ਦੀ ਮਾਈਕਰੋ ਦਾ ਸਪੈਸ਼ਲੀ ਖਾਸ ਕਰਕੇ ਬਹੁਤ ਜ਼ਿਆਦਾ ਔਖੀ ਬਰੀਡਿੰਗ ਆ ਬਹੁਤ ਕੇਅਰ ਭਾਲਦੇ ਇਹਦੇ ਬੱਚਿਆਂ ਦਾ ਮਤਲਬ ਸਾਈਜ਼ ਬਹੁਤ ਛੋਟਾ ਹੁੰਦਾ ਅਤੇ ਹੁੰਦਾ ਵੀ ਅਪਰੇਟ ਜ਼ਿਆਦਾਤਰ ਇਹਨਾਂ ਦਾ 80% ਅਪਰੇਟ ਹੀ ਹੁੰਦਾ ਤੇ ਫਿਰ ਵੀ ਮਤਲਬ ਕਿਉਂ ਇਹਦੀ ਬਰੀਡਿੰਗ ਆਪਾਂ ਕਰ ਰਹੇ ਜਦੋਂ ਕਿੰਨਾ ਔਖਾ ਇਹ ਚੱਕਰ ਇਹ ਆ ਜੀ ਇੱਕ ਮੈਨੂੰ ਸ਼ੌਂਕ ਆ ਬਿਲਕੁਲ ਅਮਰੀਕਨ ਬੁਲੀ ਦਾ ਜ਼ਿਆਦਾ ਮੈਨੂੰ ਕਰੇਜ਼ ਆ ਬਿਲਕੁਲ ਅਤੇ ਉਹ ਸ਼ੌਂਕ ਦੇ ਕਰਕੇ ਹੀ ਮੈਂ ਅਮਰੀਕਨ ਬੁਲੀ ਚੂਜ਼ ਕੀਤਾ ਬਰੀਡਾਂ ਦਾ ਬਹੁਤ ਨੇ ਕੰਮ ਕੋਈ ਨਹੀਂ ਮਾੜਾ ਹੈਗਾ ਇਹਨਾਂ ਦੇ ਉੱਤੇ ਸਾਰੀਆਂ ਬਰੀਡਾਂ ਮਾਰਕੀਟ ਦੇ ਵਿੱਚ ਡਿਮਾਂਡ ਹੈਗੀ ਆ ਬਿਲਕੁਲ ਪਰ ਇਹ ਮੈਂ ਇੱਕ ਸ਼ੌਂਕ ਨੂੰ ਲੈ ਕੇ ਵੀ ਨਾਲ ਚੱਲ ਰਿਹਾ ਇਹਨੂੰ ਇਹ ਡੌਗ ਬਿਜ਼ਨਸ ਵਿੱਚ ਆਏ ਕਿੱਦਾਂ ਸੀ ਤੁਸੀਂ ਭਾਜੀ ਮਤਲਬ ਕਿਉਂਕਿ ਮੈਂ ਭਾਜੀ ਉਹਨਾਂ ਨਾਲ ਰਾਸਤੇ 'ਚ ਗੱਲ ਕਰਦੇ ਆਏ ਅਤੇ ਪਤਾ ਲੱਗਾ ਪਹਿਲਾਂ ਤੁਸੀਂ ਹੋਰ ਕੰਮ ਕਰਦੇ ਸੀ ਅਚਾਨਕ ਫਿਰ ਡੌਗ ਵਿੱਚ ਆ ਕੇ ਇੱਕਦਮ ਇੰਨਾ ਵੱਡਾ ਨਾਮ ਬਣਾਉਣਾ ਬਹੁਤ ਮੁਸ਼ਕਲ ਆ ਭਾਜੀ ਭਾਜੀ ਦੇਖੋ ਮੈਨੂੰ ਪਹਿਲਾਂ ਤਾਂ ਸ਼ੌਂਕ ਸੀਗਾ ਐਨੀਮਲ ਦੇ ਨਾਲ ਪਿਆਰ ਸੀਗਾ ਪਹਿਲਾਂ ਦੀ ਬਚਪਨ ਤੋਂ ਹੀ ਪਹਿਲਾਂ ਛੋਟੇ ਹੁੰਦੇ ਇੱਕ ਰੱਖ ਲਿਆ ਦੋ ਰੱਖ ਲਿਆ ਉੱਦਾਂ ਰੱਖਦਾ ਸੀਗਾ ਛੋਟੇ ਹੁੰਦੇ ਹੀ ਹਾਂਜੀ ਉਸ ਤੋਂ ਬਾਅਦ ਜੀ ਮੇਰਾ ਫਰੈਂਡ ਆ ਇੱਕ ਲੁਧਿਆਣੇ ਦਾ ਕਮਲ ਹਾਂਜੀ ਠੀਕ ਹੈ ਜੀ ਅਤੇ ਉਹਨਾਂ ਦੇ ਲਿੰਕ ਦੇ ਵਿੱਚ ਆਇਆ ਮੈਂ ਅਤੇ ਉਹ ਪਹਿਲਾਂ ਤੋਂ ਰੱਖਦਾ ਸੀ ਮੇਰੇ ਤੋਂ 5-4 ਸਾਲ ਪਹਿਲਾਂ ਠੀਕ ਹੈ ਜੀ ਉਹਦੇ ਕਮਲ ਦੇ ਲਿੰਕ ਦੇ ਵਿੱਚ ਆ ਕੇ ਅਤੇ ਹੌਲੀ ਹੌਲੀ ਫਿਰ ਮੈਂ ਬਰੀਡਿੰਗ ਦੇ ਵਿੱਚ ਇਹਦੇ ਵਿੱਚ ਆਪਦੇ ਰੱਖ ਕੇ ਕੈਨਲ ਖੋਲ੍ਹ ਕੇ ਅਤੇ ਆਪਦੀ ਬਰੀਡਿੰਗ ਕਰੀ ਅਤੇ ਮੈਨੂੰ ਚੰਗਾ ਲੱਗਿਆ ਅਤੇ ਹੌਲੀ ਹੌਲੀ ਜਿਹੜੇ ਅੱਜ ਕੱਲ੍ਹ ਨੌਜਵਾਨ ਗਲਤ ਪਾਸੇ ਜਾ ਰਹੇ ਆ ਜਾਂ ਕੁਛ ਤੁਹਾਨੂੰ ਲੱਗ ਨਹੀਂ ਰਿਹਾ ਕਿ ਇਹ ਇੱਕ ਕਿੱਤਾ ਇਹੋ ਜਿਹਾ ਜਿਹੜਾ ਬੰਦਾ ਘਰ ਬੈਠ ਕੇ ਵੀ ਕਰ ਸਕਦਾ ਜਿਹੜਾ ਆਪਾਂ ਕਹਿ ਰਹੇ ਹਾਂ ਕਿ ਬਾਹਰ ਹੀ ਜਾਣਾ ਆ ਬਾਹਰ ਨਾਲੋਂ ਜ਼ਿਆਦਾ ਵਧੀਆ ਜਾਂ ਕਿੱਦਾਂ ਤੁਸੀਂ ਸਮਝ ਸਕਦੇ ਬਾਹਰ ਦਾ ਚੱਕਰ ਇਹ ਆ ਜੀ ਜਿਹਦਾ ਕੰਮ ਇੱਧਰ ਸੈੱਟ ਆ ਪਹਿਲੀ ਤਾਂ ਗੱਲ ਉਹਨੂੰ ਬਾਹਰ ਜਾਣ ਦੀ ਲੋੜ ਹੈ ਨਹੀਂ ਗੀ ਜਿਹੜਾ ਬੰਦਾ ਇੱਧਰ ਮਿਹਨਤ ਕਰਨਾ ਉੱਧਰ ਵੀ ਕੰਮ ਕਰਨਾ ਇੱਧਰ ਵੀ ਆ ਜੇ ਬੰਦਾ ਇੱਧਰ ਰਹਿ ਕੇ ਕਰ ਲਵੇ ਤਾਂ ਜ਼ਿਆਦਾ ਵਧੀਆ ਕਿਉਂਕਿ ਆਪਣੇ ਫੈਮਿਲੀ ਦੇ ਨਾਲ ਰਹਿ ਕੇ ਜੋ ਮਜ਼ਾ ਹੈ ਨਾ ਉਹ ਇਕੱਲੇ ਰਹਿ ਕੇ ਨਹੀਂ ਹੈਗਾ ਕਿਤੇ ਵੀ ਅਤੇ ਤੁਹਾਨੂੰ ਲੱਗਦਾ ਨਹੀਂ ਕਿ ਜਿਹੜੇ ਲੋਕ ਸਿਰਫ ਬਾਹਰ ਦੀ ਆਸ ਲਾ ਕੇ ਬੈਠੇ ਉਹਨਾਂ ਨੂੰ ਇਹ ਬਿਜ਼ਨਸ ਸ਼ੁਰੂ ਕਰ ਲੈਣਾ ਚਾਹੀਦਾ ਹਾਂਜੀ ਜ਼ਰੂਰ ਕਰਨਾ ਚਾਹੀਦਾ ਕਿਉਂਕਿ ਮਾਰਕੀਟ ਦੇ ਵਿੱਚ ਨਾ ਡੌਗਸ ਦੀ ਪੱਪਸ ਦੀ ਡਿਮਾਂਡ ਵਧੀਆ ਚੱਲ ਰਹੀ ਆ ਅਤੇ ਬਾਕੀ ਇਹਦੇ ਵਿੱਚ ਬਸ ਮਿਹਨਤ ਆ ਜੀ ਹੋਰ ਕੁਛ ਨਹੀਂ ਹੈਗਾ ਹਾਂ ਬਸ ਮਿਹਨਤ ਜ਼ਰੂਰੀ ਆ ਕਿਉਂਕਿ ਜਿਹੜਾ ਬੰਦਾ ਮਿਹਨਤ ਨਹੀਂ ਕਰ ਸਕਦਾ ਉਹ ਕਿਸੇ ਵੀ ਕੰਮ ਦੇ ਵਿੱਚ ਨਹੀਂ ਕਾਮਯਾਬ ਹੋਏਗਾ ਸਹੀ ਹੈ ਬਿਲਕੁਲ ਭਾਅ ਜੀ ਅਤੇ ਜਿਹੜੇ ਭਾਅ ਜੀ ਤੁਸੀਂ ਇਹ ਡੌਗ ਇੱਕ ਇੰਪੋਰਟ ਰੱਖਿਆ ਬਾਕੀ ਤਾਂ ਸਾਰੇ ਹਾਂਜੀ ਇੱਕ ਇੰਪੋਰਟ ਆਪਣੇ ਕੋਲ 2 ਇੰਪੋਰਟ ਦੇ ਬੱਚੇ ਨੇ ਡਾਇਰੈਕਟ ਉਹ ਕਿਉਂ ਮਤਲਬ ਬੀ ਆਈ ਆ ਉਹ ਸਾਰੇ ਬਰੀਡ ਇਨ ਇੰਡੀਆ ਹੀ ਆ ਸਾਰੇ ਹਾਂਜੀ ਠੀਕ ਆ ਅਤੇ ਜਿਹੜਾ ਭਾਅ ਜੀ ਲੋਕ ਜਿਹੜੇ ਟ੍ਰੇਡਰਸ ਆ ਉਹ ਕਿਤੇ ਵੀ ਪੱਪ ਚੱਕ ਕੇ ਕਿਸੇ ਨੂੰ ਵੀ ਦੇ ਦਿੰਦੇ ਆ ਨਾ ਮਾਂ ਦਿਖਾਉਂਦੇ ਆ ਨਾ ਪਿਓ ਦਿਖਾਉਂਦੇ ਆ ਉਹ ਕਿੰਨਾ ਕੁ ਸਹੀ ਲੱਗਦਾ ਤੁਹਾਨੂੰ ਲੱਗਦਾ ਵੀ ਜਿਹੜਾ ਕਸਟਮਰ ਆ ਉਹਨੂੰ ਡਾਇਰੈਕਟ ਬਰੀਡਰ ਦੇ ਘਰੋਂ ਹੀ ਡੌਗ ਲੈਣਾ ਚਾਹੀਦਾ ਹਾਂਜੀ ਇਹ ਬਹੁਤ ਵਧੀਆ ਗੱਲ ਆ ਤੁਹਾਡੀ ਜਿਹੜੀ ਤੁਸੀਂ ਪੁੱਛੀ ਆ ਇਹ ਜ਼ਿਆਦਾਤਰ ਉਹੀ ਬੰਦੇ ਕੰਮ ਕਰਦੇ ਨੇ ਇੱਦਾਂ ਦਾ ਜਿਨ੍ਹਾਂ ਦੇ ਆਪਦੇ ਘਰ ਘੱਟ ਡੌਗ ਰੱਖੇ ਹੁੰਦੇ ਨੇ ਹਾਂਜੀ ਠੀਕ ਹੈ ਜੀ ਜਾਂ ਤਾਂ ਫਿਰ ਰੱਖੇ ਨਹੀਂ ਹੁੰਦੇ ਜਾਂ ਉਹਨਾਂ ਨੇ ਮਾਰਕੀਟ ਦੇ ਵਿੱਚ ਕੋਈ ਨਾਮ ਨਹੀਂ ਬਣਾਉਣਾ ਹੁੰਦਾ ਸਿਰਫ ਪੈਸੇ ਦੀ ਮਤਲਬ ਹੁੰਦਾ ਉਹਨਾਂ ਨੂੰ ਹਾਂ ਜਿਹੜੇ ਟ੍ਰੇਡਿੰਗ ਸਿਰਫ ਕਰਦੇ ਹਾਂ ਜੀ ਹਾਂ ਉਹਨਾਂ ਸਿਰਫ ਚੱਕ ਕੇ ਬੱਚਾ ਇੱਧਰੋਂ ਦੇਣਾ ਮਦਰ ਦਾ ਨਹੀਂ ਪਤਾ ਹੁੰਦਾ ਫਾਦਰ ਦਾ ਨਹੀਂ ਪਤਾ ਹੁੰਦਾ ਕਿਉਂਕਿ ਅਸੀਂ ਡਾਇਰੈਕਟ ਵੀਡੀਓ ਕਾਲ 'ਤੇ ਹੀ ਮਦਰ ਫਾਦਰ ਦਿਖਾ ਦਿੰਦੇ ਹਾਂ ਕਸਟਮਰ ਨੂੰ ਸਾਡੇ ਲਿੰਕ 'ਚ ਕੋਈ ਆਉਂਦਾ ਨਾ ਹਾਂਜੀ ਤਾਂ ਅਸੀਂ ਮਤਲਬ ਕਸਟਮਰ ਨੂੰ ਮਦਰ ਫਾਦਰ ਵੀਡੀਓ ਕਾਲ 'ਤੇ ਦਿਖਾ ਕੇ ਫਿਰ ਬੱਚਾ ਦੇਈਦਾ ਉਹਨਾਂ ਨੂੰ ਹਾਂ ਨਹੀਂ ਤਾਂ ਅਦਰਵਾਈਜ਼ ਤੁਹਾਡੇ ਘਰ ਆ ਕੇ ਵੀ ਚੈੱਕ ਕਰਕੇ ਡਾਇਰੈਕਟ ਘਰ ਵੀ ਆਉਂਦੇ ਨੇ ਘਰ ਬਾਅਦ 'ਚ ਆਉਂਦੇ ਨੇ ਜੀ ਪਹਿਲਾਂ ਤੁਹਾਨੂੰ ਪਤਾ ਕਸਟਮਰ ਦੇਖਦਾ ਪਰਖਦਾ ਜਿਹਨੇ ਪੈਸੇ ਲਾਉਣੇ ਹੁੰਦੇ ਉਸ ਚੀਜ਼ 'ਤੇ ਅਤੇ ਉਹ ਦੇਖ ਕੇ ਸਾਰਾ ਕੁਛ ਮਤਲਬ ਮਦਰ ਕਿੱਦਾਂ ਦੀ ਆ ਫਾਦਰ ਕਿੱਦਾਂ ਦਾ ਕਿਹੜਾ ਸਾਈਜ਼ ਆ ਕਿਹੜੀ ਬਲੱਡ ਲਾਈਨ ਆ ਉਹ ਸਾਰਾ ਚੈੱਕ ਕਰਕੇ ਹੀ ਕਸਟਮਰ ਫਿਰ ਘਰ ਆਉਂਦਾ ਜੇ ਮੈਂ ਡਾਇਰੈਕਟ ਬੱਚਾ ਜ਼ਿਆਦਾ ਤਾਂ ਡਾਇਰੈਕਟ ਹੀ ਬੱਚੇ ਵੇਚੀਦੇ ਨੇ ਬਰੀਡਰ ਨੂੰ ਕਦੇ ਓਪਰੇਟਰ ਨੂੰ ਕਦੇ ਬੱਚਾ ਨਹੀਂ ਦਿੱਤਾ ਹੈਗਾ ਬਹੁਤ ਘੱਟ ਕੀ ਰੇਟ ਭਾਅ ਜੀ ਬੱਚਿਆਂ ਦਾ ਚੱਲ ਰਿਹਾ ਤੁਹਾਡੇ ਮਤਲਬ ਜਿਹੜੀ ਤੁਹਾਡੀ ਬਲੱਡ ਲਾਈਨ ਡੌਗਸ ਦੀ ਆ ਇਹਦੇ ਵਿੱਚ ਕੀ ਰੇਟ ਤੁਸੀਂ ਡੌਗ ਸੇਲ ਕਰ ਰਹੇ ਆ ਇਸ ਟਾਈਮ ਬਲੱਡ ਲਾਈਨ ਦੇ ਹਿਸਾਬ ਨਾਲ ਭਾਜੀ ਮੰਨ ਕੇ ਚੱਲੇ ਵੀ ਇੰਪੋਰਟ ਦਾ ਬੱਚਾ ਆਪਾਂ ਨੇ ਘੱਟ ਤੋਂ ਘੱਟ 40-50 ਹਜ਼ਾਰ ਵੱਧ ਤੋਂ ਵੱਧ 1-1.25 ਲੱਖ ਤੱਕ ਬੱਚਾ ਸੇਲ ਕਰੀ ਜਾਂਦੇ ਆਪਾਂ ਮਤਲਬ ਬਾਕੀ ਕੁਆਲਿਟੀ 'ਤੇ ਡਿਪੈਂਡ ਹੁੰਦਾ ਕਿੱਦਾਂ ਦੀ ਫੀਮੇਲ ਨਾਲ ਹਨਾ ਮੇਟ ਹੋਈ ਆ ਉਹ ਕਿੱਦਾਂ ਦਾ ਰਿਜ਼ਲਟ ਆਇਆ ਉਹ ਡਿਪੈਂਡ ਕਰਦਾ ਜ਼ਿਆਦਾਤਰ ਸਹੀ ਆ ਮਤਲਬ ਇਸ ਜਿਹੜਾ ਤੁਹਾਡਾ ਡੌਗ ਦਾ ਨੋਰਮਲ ਜੇ ਆਪਾਂ ਜਿਹੜੇ ਬੀ ਆਈ ਡੌਗ ਆ ਉਹਨਾਂ ਦਾ ਕੀ ਰੇਟ ਚੱਲ ਰਿਹਾ ਬੱਚੇ ਦਾ ਉਹਦਾ ਜਿਹੜੇ ਮੰਨ ਕੇ ਚਲੋ ਵੀ ਮੇਰੇ ਇੰਪੋਰਟ ਦੇ ਬੱਚੇ ਨੇ ਉਹ ਸਟੱਡਸ ਤਿਆਰ ਕਰੇ ਹੋਏ ਨੇ ਮੇਰੇ ਉਹਨਾਂ ਦਾ ਬੱਚਾ ਅਸੀਂ 20-25-30 ਤੱਕ ਮਤਲਬ ਦੇ ਦਿੰਦੇ ਹਾਂ ਅਸੀਂ ਦੇ ਦਿੰਦੇ ਬਾਕੀ ਡਿਪੈਂਡ
ਕਲਰ ਤੇ ਵੀ ਜ਼ਿਆਦਾ ਡਿਪੈਂਡ ਹੁੰਦਾ ਬਾਕੀ ਕੁਆਲਿਟੀ ਤੇ ਡਿਪੈਂਡ ਹੁੰਦਾ ਜ਼ਿਆਦਾਤਰ ਕਿਉਂਕਿ ਸਟੱਡ ਤਾਂ ਸੇਮ ਹੀ ਹੁੰਦੇ ਨੇ ਫੀਮੇਲਾਂ ਕਈ ਵਾਰ ਬੱਚੇ ਮਤਲਬ ਆਪਦੇ ਤੇ ਲੈ ਜਾਂਦੀਆਂ ਨੇ ਬਿਲਕੁਲ ਜੀ ਉਧਰ ਚਲੇ ਜਾਂਦਾ ਜੀ ਫਿਰ ਉਹਦੇ ਕਰਕੇ ਕੁਆਲਿਟੀ ਫਰਕ ਪੈ ਜਾਂਦਾ ਬਾਕੀ ਭਾਜੀ ਜਿਹੜੀ ਇਹ ਬਰੀਡ ਆ ਇਹ ਇੱਕ ਰਾਖੀ ਲਈ ਆਪਾਂ ਵਰਤ ਸਕਦੇ ਹਾਂ ਇਸ ਬਰੀਡ ਨੂੰ ਜਾਂ ਨਹੀਂ ਜਾਂ ਫਿਰ ਸਿਰਫ ਟਵਾਈ ਲਈ ਮਾਈਕਰੋ ਤਾਂ ਨਹੀਂ ਹੈਗੀ ਰਾਖੀ ਲਈ ਤੁਹਾਨੂੰ ਦੱਸੀਏ ਗਾਰਡ ਐਜ਼ ਅ ਗਾਰਡ ਆਪਾਂ ਯੂਜ਼ ਨਹੀਂ ਕਰਦੇ ਨਹੀਂ ਜੀ ਇਹ ਮਾਈਕਰੋ ਨਹੀਂ ਰਾਖੀ ਵਾਸਤੇ ਸਿਰਫ ਇਹ ਡਿਜ਼ਾਈਨਰ ਬਰੀਡ ਆ ਸ਼ੌਂਕੀ ਆ ਬਰੀਡ ਆ ਜੋ ਪੌਕਟ ਸਾਈਜ਼ ਦੇ ਆਪਣੇ ਜਾਂ ਲੋਅ ਪੌਕਟ ਕਹਿੰਦੇ ਨੇ ਤੇ ਉਹ ਗਾਰਡ ਕਰਦੇ ਆ ਘਰ ਦੇ ਵਿੱਚ ਸਭ ਤੋਂ ਬੈਸਟ ਐਕਸਲ ਆਈ ਥਿੰਕ ਜਿਹੜੀ ਆ ਉਹ ਤਾਂ ਸਭ ਤੋਂ ਵਧੀਆ ਗਾਰਡ ਡੌਗ ਨੇ ਹਾਂਜੀ ਉਹ ਗਾਰਡ ਡੌਗ ਨੇ ਤੇ ਉਹ ਥੋੜ੍ਹਾ ਤੁਹਾਨੂੰ ਪਤਾ ਫੈਮਲੀ ਡੌਗ ਨਹੀਂ ਹੈਗੇ ਜਿਹੜੇ ਐਕਸਲ ਸਾਈਜ਼ ਕਹਿੰਦੇ ਨੇ ਜਾਂ ਸਟੈਂਡਰਡ ਸਾਈਜ਼ ਕਹਿੰਦੇ ਨੇ ਉਹ ਫੈਮਲੀ ਡੌਗ ਨਹੀਂ ਹੈਗੇ ਵੈਸੇ ਉਹ ਫੈਮਲੀ ਡੌਗ ਇਸ ਲਈ ਨਹੀਂ ਹੈਗੇ ਕਿਉਂਕਿ ਜਗ੍ਹਾ ਘੱਟ 'ਚ ਨਹੀਂ ਰਹਿੰਦੇ ਹੈਗੇ ਉਹਨਾਂ ਜਗ੍ਹਾ ਖੁੱਲ੍ਹੀ ਚਾਹੀਦੀ ਆ ਅਤੇ ਘੁਮਾਉਣ ਵਾਸਤੇ ਵੀ ਕੋਈ ਮਤਲਬ ਐਕਸਰਸਾਈਜ਼ ਚਾਹੀਦਾ ਹਾਂਜੀ ਐਕਸਰਸਾਈਜ਼ ਪ੍ਰੋਪਰ ਚਾਹੀਦੀ ਉਹਨਾਂ ਦੇ ਨਾ ਅਤੇ ਇਹ ਜਿਹੜੀ ਬਰੀਡ ਹੈ ਇਹ ਜਸਟ ਆਪਾਂ ਕਹਿ ਸਕਦੇ ਐਜ਼ ਅ ਟੋਆਏ ਬਰੀਡ ਆਪਾਂ ਯੂਜ਼ ਕਰ ਸਕਦੇ ਹਾਂ ਇਹਨੂੰ ਜਿਹਨਾਂ ਨੇ ਟੋਆਏ ਲਾ ਲਓ ਚਾਹੇ ਮਤਲਬ ਜਿੱਦਾਂ ਕਹਿੰਦੇ ਹੁੰਦੇ ਨੇ ਸਮਾਲ ਬਰੀਡ ਆ ਘਰ ਦੇ ਵਿੱਚ ਹੈ ਨਾ ਘੱਟ ਜਗ੍ਹਾ 'ਚ ਰਹਿ ਲੈਂਦੀ ਆ ਤਾਂ ਆਪਣੇ ਵਿੱਚ ਐਡਜਸਟ ਹੋ ਜਾਂਦੀ ਆ ਜਲਦੀ ਇਹ ਅਤੇ ਇਹਨਾਂ ਨੂੰ ਏਸੀ ਵਗੈਰਾ ਕਿੰਨਾ ਕੁ ਲੋੜ ਹੈ ਜਿੰਨੀ ਤੱਕ ਨਹੀਂ ਕਹੇ ਸੀ ਏਸੀ ਚੱਕਰ ਇਹ ਆ ਜੀ ਬਲੱਡ ਹੈਗਾ ਜੀ ਇੰਪੋਰਟ ਇਹ ਸਾਰਾ ਤੁਹਾਨੂੰ ਪਤਾ ਹਾਂਜੀ ਇਸ ਲਈ ਏਸੀ ਤਾਂ ਚੱਲਦੀ ਹੈ ਗਰਮੀ ਦੇ ਵਿੱਚ ਹਾਂਜੀ ਆਪਣੇ ਬਹੁਤ ਹੁੰਦੀ ਆ ਪੰਜਾਬ ਦੇ ਵਿੱਚ ਬਿਲਕੁਲ ਜੀ ਟੈਂਪਰੇਚਰ ਜ਼ਿਆਦਾ ਹੋ ਜਾਂਦਾ ਭਾਈ ਇਹ ਜਿੱਦਾਂ ਜਿਹੜੀ ਇਹ ਅਮੈਰੀਕਨ ਬੁਲੀ ਮਾਈਕਰੋ 'ਚ ਆਇਆ ਇਹ ਕਦੇ ਅਗਰੈਸਿਵ ਵੀ ਹੁੰਦਾ ਕਦੇ ਕਿਸੇ ਬੱਚੇ ਨੂੰ ਵੱਢਿਆ ਹੋਵੇ ਜਾਂ ਇੱਥੇ ਤੁਹਾਡੇ ਕੋਲ ਕੰਪਲੇਂਟ ਆਈ ਹੋਵੇ ਕਿਸੇ ਬੱਚੇ ਨਹੀਂ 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 ਬਿਲਕੁਲ ਵੀ ਇੱਕ ਵੀ ਚਾਂਸ ਨਹੀਂ ਆਇਆ ਆਪਣੇ ਘਰ ਦੇ ਵਿੱਚ ਤਾਂ ਕਦੇ ਵੀ ਨਹੀਂ ਆਇਆ ਤੁਹਾਨੂੰ ਪਤਾ ਘੱਟੋ ਘੱਟ 5 ਸਾਲ ਦਾ ਮੈਨੂੰ ਮਾਈਕਰੋ ਵਿੱਚ 4 ਸਾਲ ਹੋ ਗਏ ਕਰਦੇ ਨੂੰ ਕੰਮ ਅਤੇ ਉਸ ਤੋਂ ਪਹਿਲਾਂ ਪੌਕਟ ਵੀ ਰੱਖਿਆ ਸਟੈਂਡਰਡ ਵੀ ਰੱਖਿਆ ਕੋਈ ਆਪਣੇ ਘਰ 'ਚ ਨਹੀਂ ਆਇਆ ਕਿਉਂਕਿ ਆਪਣੇ ਖੁਦ ਦੇ ਵੀ ਘਰ ਦੇ ਵਿੱਚ ਬੱਚੇ ਇਹਨਾਂ ਦੇ ਵਿੱਚ ਰਹਿੰਦੇ ਨੇ ਫੈਮਲੀ ਦੀ ਤਰ੍ਹਾਂ ਰਹਿੰਦੇ ਨੇ ਸਾਰੇ ਹਾਂਜੀ ਜਿਹੜੇ ਥੋੜ੍ਹੀ ਦੇਰ ਪਹਿਲਾਂ ਇੱਕ ਕਿਸੇ ਨੇ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਹਵਾ ਜਿਹੀ ਬਣੀ ਸੀ ਲੋਕ ਕਹਿ ਰਹੇ ਸੀਗੇ ਬੈਨ ਕਰ ਰਹੀਆਂ ਆ ਜਾਂ ਕੁਛ ਵੀ ਆ ਨਾ ਸਰਕਾਰ ਵੱਲੋਂ ਕੁਛ ਬੈਨ ਕਰ ਰਹੇ ਆ ਇਸ ਡੌਗ ਨੂੰ ਅਤੇ ਤੁਹਾਨੂੰ ਲੱਗਦਾ ਕਿ ਇਹ ਡੌਗ ਵਾਕਿਆ ਬੈਨ ਹੋਣ ਵਾਲੇ ਆ ਜਿਹੜੇ ਅਮੈਰੀਕਨ ਬੁਲੀ ਆ ਕਿਉਂਕਿ ਤੁਸੀਂ ਇੰਨੇ ਰੱਖੇ ਆ ਕਦੇ ਤੁਹਾਡੇ ਕਿਸੇ ਬੱਚੇ ਨੂੰ ਜਾਂ ਕਿਸੇ ਹੋਰ ਕਿਸੇ ਬੰਦੇ ਆਈ ਨੂੰ ਵੱਢਿਆ ਹੋਵੇ ਨਹੀਂ ਸਾਡੇ ਕਦੇ ਵੀ ਨਹੀਂ ਚਾਂਸ ਹੋਇਆ ਜੀ ਇੱਦਾਂ ਦਾ ਕੋਈ ਵੀ ਤੁਹਾਨੂੰ ਦੱਸਿਆ ਵੀ ਸਾਡੇ ਬੱਚੇ ਖੁਦ ਇਹਨਾਂ ਦੇ ਵਿੱਚ ਰਹਿੰਦੇ ਨੇ ਅਤੇ ਬੈਨ ਹੋਣ ਵਾਲਾ ਤਾਂ ਸਵਾਲ ਹੀ ਨਹੀਂ ਹੈਗਾ ਜੀ ਬੁਲੀ ਦੇ ਵਿੱਚ ਤਾਂ ਖਾਸ ਕਰਕੇ ਅਤੇ ਜਿਹੜਾ ਉਹ ਆਪਾਂ ਬਹੁਤ ਵਾਰ ਸੁਣਨੇ ਨੂੰ ਮਿਲਦਾ ਕਿ ਅਮੈਰੀਕਨ ਬੁਰੀ ਨੇ ਵੱਢਿਆ ਉਹ ਪੌਕਟ ਆਪਣਾ ਸੋਰੀ ਪਿਟਬੁਲ 'ਚ ਮਿਕਸ ਕਰਦੇ ਯਾਰ ਤਾਂ ਹੀ ਕਰਕੇ ਉਹ ਕ੍ਰੌਸ ਬਰੀਡ ਹੋ ਜਾਂਦੀ ਹੈ ਜੀ ਉਹ ਕ੍ਰੌਸ ਬਰੀਡ ਹੋਣ ਕਰਕੇ ਹੁੰਦੀ ਹੈ ਜੀ ਜ਼ਿਆਦਾਤਰ ਜੋ ਅਗਰੈਸਿਵ ਹੁੰਦੀ ਆ ਪਿਟਬੁਲ ਦੇ ਨਾਲ ਹੌਟ ਬਲੱਡ ਦੇ ਨਾਲ ਜੋ ਫਾਈਟਰ ਡੌਗ ਹੁੰਦੇ ਨੇ ਉਹਨਾਂ ਕ੍ਰੌਸ ਬਰੀਡ ਕਰਾਈ ਹੁੰਦੀ ਆ ਉਹਦਾ ਚੱਕਰ ਪੈਂਦਾ ਜੀ ਸਾਰਾ ਜੋ ਪਿਓਰ ਬਲੱਡ ਅਮੈਰੀਕਨ ਬੁਰੀ ਦਾ ਉਹ ਕਦੇ ਵੀ ਨਹੀਂ ਕੋਈ ਕੰਪਲੇਨ ਆਊਗੀ ਅਮੈਰੀਕਨ ਬੁਰੀ ਦੇ ਵਿੱਚ ਕੰਪਲੇਨ ਨਹੀਂ ਆਉਂਦੀ ਕੋਈ ਵੀ ਨਾ ਆਈ ਹੈ ਜੀ ਨਾ ਆਉਣੀ ਆ ਜੇ ਕ੍ਰੌਸ ਬਰੀਡ ਹੋਊਗੀ ਜੇ ਕ੍ਰੌਸ ਬਰੀਡ ਆ ਉਹ ਤਾਂ ਹਾਂ ਓਬਵੀਅਸਲੀ ਉਹਨੇ ਤਾਂ ਅਗਰੈਸਿਵ ਹੋਣਾ ਹੀ ਹੋਣਾ ਨਾ ਅਤੇ ਭਾਜੀ ਇੱਕ ਹੋਰ ਕੁਐਸਚਨ ਹੈ ਕਿ ਜਿਹੜੇ ਅੱਜ ਕੱਲ੍ਹ ਲੋਕ ਡੌਗ ਲੈਣਾ ਚਾਹੁੰਦੇ ਆ ਕੋਈ ਵੀ ਯਾਨੀ ਕਸਟਮਰ ਤਾਂ ਉਹਨਾਂ ਨੂੰ ਤੁਸੀਂ ਕੀ ਇਹਨਾਂ ਦੇ ਜਿਹੜੇ ਆ ਬੈਨੀਫਿਟ ਦੱਸਣਾ ਚਾਹੋਗੇ ਕਿ ਅਮੈਰੀਕਨ ਬੁਲੀ ਹੀ ਕਿਉਂ ਰੱਖਣਾ ਚਾਹੀਦਾ ਉਹਨਾਂ ਨੂੰ ਘਰ ਦੇ ਵਿੱਚ ਇਹ ਦੇਖੋ ਜੀ ਅਮੈਰੀਕਨ ਬੁਲੀ ਜਿਹਨੇ ਲੈਣੀ ਆ ਉਹਨੇ ਅਮੈਰੀਕਨ ਬੁਲੀ ਹੀ ਲੈਣਾ ਉਹਨੇ ਕੋਈ ਹੋਰ ਡੌਗ ਦੇਖਣਾ ਵੀ ਹੈ ਅੱਜ ਕੱਲ੍ਹ ਸਟੈਂਡਰਡ ਬਣ ਗਿਆ ਅਮੈਰੀਕਨ ਬੁਲੀ ਦਾ ਇਹਦਾ ਸਟੈਂਡ ਇੰਨਾ ਕਿ ਮਾਰਕੀਟ ਦੇ ਵਿੱਚ ਕੋਈ ਨਵਾਂ ਕੋਈ ਵੀ ਬੰਦਾ ਕੋਈ ਵੀ ਕਸਟਮਰ ਨਿਕਲਦਾ ਤਾਂ ਅਮੈਰੀਕਨ ਬੁਲੀ ਨੂੰ ਹੀ ਚੂਜ਼ ਕਰਦਾ ਕਿਉਂਕਿ ਹੋ ਸਕਦਾ ਉਹਨੂੰ ਮਤਲਬ ਚੰਗੀ ਲੱਗਦੀ ਹੋਵੇ ਬਰੀਡ ਹੈ ਨਾ ਜਾਂ ਉਹਨੇ ਕਿਸੇ ਦੇ ਘਰ ਦੇਖਿਆ ਹੋਵੇ ਨੇਚਰ ਵਧੀਆ ਲੱਗਦਾ ਹੋਊਗਾ ਇਹਦਾ ਬਾਕੀ ਇਹਦੀ ਬੋਡੀ ਟਾਈਪ ਇੱਦਾਂ ਦਾ ਮਸਕੂਲਰ ਆ ਵੀ ਹਰ ਇੱਕ ਨੂੰ ਪਸੰਦ ਆਉਂਦਾ ਇਹ ਡੌਗ ਹਾਂਜੀ ਅਤੇ ਜਿਹੜੇ ਮਤਲਬ ਇੱਕ ਹੋਰ ਹੈ ਘਰ 'ਚ ਰੱਖਣੇ ਸੌਖੇ ਆ ਇਹਨਾਂ ਨੂੰ ਸੌਖੇ ਨੇ ਘਰ ਦੇ ਵਿੱਚ ਅਤੇ ਕੋਈ ਇਹਨਾਂ ਦੀ ਗੰਦਗੀ ਪਾਉਣ ਦਾ ਕੋਈ ਹੇਅਰ ਫਾਲ ਦਾ ਕੋਈ ਪ੍ਰੋਬਲਮ ਨਹੀਂ ਹੈਗੀ ਇਹਨਾਂ ਦੀ ਸਹੀ ਆ ਅਤੇ ਭਾਅ ਜੀ ਇਹਨਾਂ ਦੀ ਲਾਈਫ ਕਿੰਨੀ ਕੁ ਹੁੰਦੀ ਆ ਕਿੰਨੀ ਕੁ ਦੇਰ ਤੱਕ ਇਹਨਾਂ ਦੀ ਲਾਈਫ ਰਹਿ ਜਾਂਦੀ ਆ ਲਾਈਫ ਭਾਅ ਜੀ ਸਾਡੇ ਕੋਲ ਮਤਲਬ ਆਪਾਂ ਜੇ ਕਹਿ ਦਈਏ ਤਾਂ 10 ਤੋਂ 12 ਸਾਲ ਨੋਰਮਲ ਦਾ 8-10 ਸਾਲ ਤੱਕ ਮੰਨਿਆ ਜਾਂਦਾ ਵੈਸੇ ਸਾਡੇ ਕੋਲ ਇੱਕ ਡੌਗ ਸੀਗਾ ਉਹ ਪੌਕਟ ਸਾਈਜ਼ ਦਾ 12 ਸਾਲ 10-12 ਸਾਲ ਦਾ ਹੋ ਗਿਆ ਸੀਗਾ 12 ਸਾਲ ਤੱਕ ਉਹਦੇ ਇਹ ਹੋ ਗਈ ਸੀ ਹੈ ਨਾ ਠੀਕ ਹੈ ਭਾਅ ਜੀ ਅਤੇ ਭਾਅ ਜੀ ਆਪਣੇ ਜਿਹੜੇ ਬਰੀਡਰ ਭਰਾ ਆ ਉਹਨਾਂ ਲਈ ਕੋਈ ਸਪੈਸ਼ਲ ਤੁਹਾਡਾ ਕੋਈ ਸੁਨੇਹਾ ਬਰੀਡਰ ਭਰਾ ਨੂੰ ਇਹ ਸੁਨੇਹਾ ਵੀ ਬਰੀਡਿੰਗ ਸਾਫ਼ ਸੁਥਰੀ ਕਰੋ ਜੋ ਕਸਟਮਰ ਪੈਸੇ ਲਗਾਉਂਦੇ ਨੇ ਉਹਨਾਂ ਨੂੰ ਉੱਦਾਂ ਦੀ ਚੀਜ਼ ਦਿਓ ਹਾਂਜੀ ਠੀਕ ਆ ਅਤੇ ਕੁਆਲਿਟੀ ਦਵੋ ਕੁਆਲਿਟੀ 'ਚ ਕੰਮ ਕਰੋ ਬਸ ਦੇਖੋ ਜੀ ਇਹਨਾਂ ਦਾ ਇਹ ਬੀ ਆਈ ਆ ਭਾਅ ਜੀ ਹਾਂਜੀ ਇਹ ਡਾਇਰੈਕਟ ਜੂ ਅਸੀਂ ਇੰਪੋਰਟ ਬੀਜੇ ਦਾ ਬੱਚਾ ਇੰਪੋਰਟ ਦਾ ਬੱਚਾ ਹੈ ਹਾਂਜੀ ਉਹਦਾ ਬੀ ਆਈ ਆ ਇੰਡੀਆ 'ਚ ਬਰੀਡ ਹੋਈ ਮਦਰ ਜਿਹੜੀ ਇਹਨਾਂ ਦੀ ਉਹ ਬਰੀਡਿੰਗ ਆਪਣੀ ਉਹ ਮਦਰ ਆ ਜੀ ਮਿੰਨੀ ਕੁਪਰੇ ਅੱਛਾ ਜੀ ਕੀ ਨਾਮ ਹੈ ਭਾਅ ਜੀ ਇਹਦਾ ਇਹਦਾ ਨਾਮ ਹੈ ਜੀ ਜੈਰੋ ਓਕੇ ਆ ਦੇਖੋ ਜੀ ਜਿਹੜੇ ਕਹਿੰਦੇ ਕਿ ਮਾਰਕੀਟ ਦੇ ਵਿਚ ਆ ਰਹੇ ਨੇ ਬਹੁਤ ਵਧੀਆ ਰਿਜ਼ਲਟ ਆ ਰਿਹਾ ਇਹਦਾ ਜਿਹੜੇ ਲੋਕ ਕਹਿ ਰਹੇ ਨੇ ਕਿ ਇੰਪੋਰਟ ਡੌਗ ਹੀ ਵਧੀਆ ਦੇਖੋ ਹੋਮ ਬਰੀਡਿੰਗ ਹੈ ਭਾਅ ਜੀ ਕਹਿੰਦੀ ਦੇਖੋ ਬੀ ਆਈ ਡੌਗ ਜਿਹੜਾ ਇੰਪੋਰਟ ਡੌਗ ਨੂੰ ਮਾਤ ਪਾ ਰਿਹਾ
ਆ ਦੇਖੋ ਜੀ ਲਿਲਕ ਕਲਰ ਚ ਭਾਜੀ ਕੀ ਨਾਮ ਹੈ ਇਹਦਾ ਇਹਦਾ ਨਾਮ ਹੈ ਡਿਪਸੀ ਦੇਖੋ ਜੀ ਇਹ ਵੀ ਬੀ ਆ ਜੀ ਹਾਂ ਜੀ ਫਿਆਗ ਦੀ ਬੱਚੀ ਹੈ ਜੀ ਆਪਣੇ ਇੰਪੋਰਟ ਦੀ ਅੱਛਾ ਇੰਪੋਰਟ ਦੀ ਬੱਚੀ ਹੈ ਇਹ ਸੀ ਕੁਝ ਗੱਲਾਂ ਬਿਆੰਤ ਭਾਜੀ ਹੁਣਾਂ ਨਾਲ ਜਿਨ੍ਹਾਂ ਨੇ ਆਪਣਾ ਬਰੀਡਿੰਗ ਦਾ ਐਕਸਪੀਰੀਅੰਸ ਆਪਣੇ ਸਾਰਿਆਂ ਨਾਲ ਸ਼ੇਅਰ ਕੀਤਾ ਅਤੇ ਪਲੀਜ਼ ਸਬਸਕ੍ਰਾਈਬ ਸ਼ੇਅਰ ਕਮੈਂਟ ਜ਼ਰੂਰ ਕਰਦਿਆ ਕਰੋ ਇਹਨਾਂ ਨਾਲ ਬਹੁਤ ਹੌਸਲਾ ਵੱਧਦਾ ਨੈਕਸਟ ਵੀਡੀਓ ਬਣਾਉਣ ਲਈ ਵੀ ਮੋਟੀਵੇਸ਼ਨ ਮਿਲਦੀ ਆ ਸੋ ਪਲੀਜ਼ ਜ਼ਰੂਰ ਸ਼ੇਅਰ ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਜੇਕਰ ਤੁਸੀਂ ਵੀ ਆਪਣਾ ਕੈਨਲ ਜਾਂ ਪੈਟ ਸ਼ੋਪ ਪ੍ਰਮੋਟ ਕਰਵਾਉਣਾ ਚਾਹੁੰਦੇ ਹਾਂ ਅਤੇ ਮੈਂ ਆਪਣਾ ਨੰਬਰ ਡਿਸਕ੍ਰਿਪਸ਼ਨ ਵਿੱਚ ਦੇ ਦੂੰਗਾ ਅਤੇ ਨੀਚੇ ਵੀ ਫਲੈਸ਼ ਕਰ ਰਿਹਾ ਹੋਊਗਾ ਅਤੇ ਉਸ ਨੰਬਰ 'ਤੇ ਕਾਲ ਕਰ ਸਕਦੇ ਹਾਂ ਮੈਨੂੰ ਕਦੀ ਵੀ ਅਤੇ ਜੇਕਰ ਤੁਸੀਂ ਬਿਆੰਤ ਭਾਅ ਜੀ ਨਾਲ ਕੋਈ ਡੋਗਸ ਬਾਰੇ ਕੋਈ ਵੀ ਤੁਹਾਡੀ ਕੋਈ ਰਿਕੁਆਇਰਮੈਂਟ ਆ ਡੋਗਸ ਦੀ ਜਾਂ ਕੁਛ ਵੀ ਆ ਅਤੇ ਉਹਨਾਂ ਨਾਲ ਕੰਟੈਕਟ ਕਰਨਾ ਤਾਂ ਉਹਨਾਂ ਦਾ ਨੰਬਰ ਵੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ ਅਤੇ ਉਹਨਾਂ ਨੂੰ ਤੁਸੀਂ ਕਾਲ ਕਰਕੇ ਕੁਛ ਵੀ ਡੋਗਸ ਬਾਰੇ ਪੁੱਛ ਸਕਦੇ ਆ ਉਹਨਾਂ ਦੀ ਬਰੀਡ ਬਾਰੇ ਪੁੱਛ ਸਕਦੇ ਆ ਅਤੇ ਕੋਈ ਵੀ ਰਿਕੁਆਇਰਮੈਂਟ ਆ ਡੋਗਸ ਦੀ ਤਾਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਆ ਥੈਂਕ ਯੂ ਜੀ ਅਤੇ ਹੋਪਫੁਲੀ ਨੈਕਸਟ ਵੀਡੀਓ ਵਿੱਚ ਵੈਰੀ ਸੂਨ ਮਿਲਾਂਗੇ ਜੀ